हेलो गाइस, वेलकम टू माय चैनल। होर की हाल चाल ने सारे दे? सो उम्मीद है सारे वधिया होंगे। तो अज की आप इस वीडियो गल करांगे DSSSB दी न्यू रिक्रूटमेंट के बारे। दिल्ली सबोर्डिनेट सर्विस सिलेक्शन बोर्ड फुल फॉर्म हैगी डिपार्टमेंट की। सो ये जी नवी पोस्टा निकलिया वा, सो वो जो फॉर्म तुम किमें अपने मोबाइल तो अप्लाई कर सकते हो। पोस्टा काफ़ी ज़्यादा हैगिया, ठीक है, तो वो वास्ते अलग अलग क्वालिफिकेशन भी है, ठीक है। तो यदि इनफॉर्मेशन तुहानू मिल जूगी, लिंक तुहानू मिल जूगा डिस्क्रिप्शन, जो उत्थों जाके PDF डाउनलोड कर लियो। तो पहले अपनी एलिजिबिलिटी चैकआउट कर लियो, पोस्टा कीड़ियां हैगियां ते किस किस पोस्ट के लिए क्वालिफिकेशन कीड़ी कीड़ी। एक बार चैकआउट करने तो बाद फिर तुसीं ये पोस्टा अपलाई करियो। तो जे मैं तुहानू दसन लग गया पोस्टा के बारे, फिर वीडियो काफ़ी ज़्यादा लोंग बन जानी। इस करके आपां सिर्फ तुहानू ये अपलाई प्रोसैस ही दसांगे, अपलाई पोस्टा तुसीं किवें करनियां वा। बाकी दसवीं प्लस टू हो गई है तुहाडी, दसवीं के बेस्ते पोस्टा है, प्लस टू के बेस्ते भी है, ग्रैजुएशन पोस्ट ग्रैजुएशन। इस करके मैं तुम्हें दस रहा वा भी क्वालिफिकेशन तुहाडी कोई भी होवे, तुसीं ये पोस्टा अपलाई कर सकते हो। बट पहला पोस्टा चैकआउट कर लियो भी किहड़ी किहड़ी पोस्ट तुहाडे लिए सूटेबल होगी, ठीक है। उस तो बाद ये फॉर्म तुसीं अपलाई करियो। बाकी बेसिक इनफॉर्मेशन तुहानू इहदे विच दस दिंदा वा। एलिजिबिलिटी की जिद्दां कि आपां गल करिए, तो इहदे विच टोटल पोस्टा है 863 टोटल पोस्टा है। अपलाई करन दी लास्ट डेट हैगी आ 20/12/2023। तो फीस की जो गल करिए, आप एप्लीकेशन फीस हैगी जनरल OBC एंड EWS वास्ते 100 रुपया फीस लगनी तुहाडी। SC ST फिजिकली हैंडीकैप ते ऑल फीमेल कैटेगरी वास्ते कोई भी फीस पे करने की लोड़ नहीं हैगी। तो उस तो बाद एग्जाम डेट हजे अवेलेबल सोना, ठीक है, हजे कोई मैनशन नहीं किया इन्होंने। तो बाकी जो एज लिमिट हैगी वह भी तुम्हें मैं यही रैफर करूँगा, तो एक बार नोटिफिकेशन जरूर चैकआउट कर लियो। जिदा कि तुम्हें मैं पहला दसाया पोस्टा काफ़ी ज़्यादा, तो वो मुताबिक ही एज लिमिट भी उन्होंने अलग अलग रखी हुई है। तो उस तो बाद आप नीचे आने तो बाद इतने तुम्हें मिल जूगा अपलाई लिंक, तो अपलाई लिंक तुम्हें डिस्क्रिप्शन से भी मिल जूगा। सो इतने आप क्लिक करांगे अपलाई ऑनलाइन पर। सो गाइस ये हैगी ऑफिशियल साइट की, इतने आप पोस्ट अपलाई करनी है। सो गाइस वीडियो शुरू करने तो पहला, जे तुसीं अपने चैनल पर पहली बार विजिट किया वा, चैनल नूं सबसक्राइब जरूर कर लियो, वीडियो नूं लाइक जरूर कर दियो, एंड जिहड़ा नाल बैल आइकन आ रहा वा सो उहनूं जरूर प्रेस कर दिया करो, तां कि अगे आपां जिहड़ी भी नवीं अपडेट लैके आईए उहदा जिहड़ा नोटिफिकेशन आ सर नूं पहलां तुहाडे कोल आ सके। सो उस तो बाद आपां हुण जिहदे च गल करिए फॉर्म स्टार्टअप की, सर नूं पहलां तुसीं इहदे च करनी आ रजिस्ट्रेशन। तो जे तुसीं पहले साइट पर रजिस्ट्रेशन की हुई है, तो फिर तुसीं इत्थों साइन इन करोगे, तो जे तुसीं पासवर्ड फॉरगेट करना, इत्थों अपना पासवर्ड फॉरगेट करोगे, क्योंकि इस पोर्टल पर तुसीं एक बार इत्थे रजिस्ट्रेशन कर सकते हो। तो जे तुसीं पासवर्ड फॉरगेट करना, इत्थों तुसीं अपना पासवर्ड फॉरगेट भी कर सकते हो। तो उस तो बाद आपां इत्थे इहनूं करांगे न्यू रजिस्ट्रेशन ते क्लिक, जिहड़े इस साइट पर पहली बार आए, ठीक है। तो उस तो बाद अपने कोल इत्थे बेसिक इनफॉर्मेशन आ जाती है, जिदा कि एप्लीकेंट का नेम हो गया। तो सर नूं पहलां आपां इत्थे अपना नेम मैनशन करना वा, सो नाम जिदा भी तुहाडा हैगा वा फुल नेम इत्थे अपना मैनशन करना। उस तो बाद रीएंटर करांगे अपने नेम नूं, ते उस तो बाद अपनी इत्थे डेट ऑफ बर्थ फिल करनी है। सो डेट ऑफ बर्थ भी आपां 2 टाइम फिल करनी है, जिदा कि कोई भी आपां डेटा फिल करना इहदे च, ते आपां 2 टाइम फिल करांगे, जिदा कि डेट ऑफ बर्थ भी आपां रीएंटर करनी है। तो उस तो बाद अपने कोल ऑप्शन आ रही है रोल नंबर ऑफ 10th क्लास, दसवीं का रोल नंबर इहदे च फिल करना वा, तो इहनूं भी आपां रीएंटर करना वा, दोबारा फिर एंटर करांगे। सारी ऑप्शन आपां दोबारा दोबारा फिल करनी है, ठीक है, दो दो बारी फिल करनी है। तो उस तो बाद अपने कोल इत्थे ऑप्शन आ रही है सिलेक्ट ईयर पासिंग ऑफ क्लास 10th दी, तुसीं जिहड़ी अपनी 10th क्लास आ किहड़े साल च पास आउट कीती आ, सो उहदा जिहड़ा वेरवा वा आपणा सिलेक्ट कर लेना वा। उस तो बाद अपना जेंडर सिलेक्ट करना वा, नैशनैलिटी फादर नेम मैनशन करोंगे, रीएंटर करोंगे फादर नेम नूं, उस तो बाद मदर नेम हो गया तुहाडा, ते उस तो बाद अपना स्पाउस नेम जे तुसीं मैरिड हो तो आदि फिल कर लेना वा, मोबाइल नंबर तुहाडा आदि फिल करोगे, सो मोबाइल नंबर ने भी तुसीं 2 बारी फिल करना वा। उस तो बाद अपनी ईमेल ID हो गई आ, सो उस तो बाद आपां इत्थे गैट OTP ते क्लिक करके मोबाइल नंबर ते एक तुहाडी ईमेल ID ते OTP आऊगा, उहनूं उत्थे आपां वेरीफाई करांगे। तो उस तो बाद आपां तुसीं इत्थे एक ID प्रूफ आ उह सिलेक्ट कर लेना, जिदा कि तुहाडे कोल आधार कार्ड हैगा, तो तुसीं इत्थे यस करके आधार कार्ड दे नाल नंबर फिल करना वा, तो अपना नाम मैनशन करना वा। तो जे तुहाडे कोल आधार कार्ड नहीं हैगा, ID प्रूफ नूं तुसीं नहीं देना चाहुंदे, जिदा कि पैन कार्ड देना चाहुंदे, जो ड्राइविंग लाइसेंस हो गया, तुहाडा पासपोर्ट हो गया, कोई भी तुसीं इहदे च ID प्रूफ दे सकदे हो, तो उहदे च अपना पासपोर्ट का नंबर, तो फिर जां तुहानूं पैन कार्ड का नंबर मैनशन करना पैणा वा, तो नाल फिर तुहानूं उह अपलोड भी करना पऊगा, ठीक है। ये चीज़ का ध्यान रख लियो, साइज़ थले मैनशन किया होया 15 KB तो लैके 60 KB के बच्चे साइज़ होना चाहिए वा। तो उस तो बाद तुसीं इहदे च पासवर्ड एक क्रिएट कर लेना वा, पासवर्ड किदां क्रिएट करना मैं तुहानूं पहलां दस्सिया सीगा,
ਜਿੱਦਾਂ ਕਿ ਸਪੈਸ਼ਲ ਕਰੈਕਟਰ ਹੋ ਗਿਆ, ਨੰਬਰ ਯੂਜ਼ ਕਰਨੇ ਆ, ਸਮਾਲ ਲੈਟਰ ਹੋ ਗਏ, ਠੀਕ ਹੈ। ਅਤੇ ਇੱਦਾਂ ਕਰਕੇ ਤੁਸੀਂ ਇੱਕ ਪਾਸਵਰਡ ਜਨਰੇਟ ਕਰ ਲੈਣਾ, ਜਿੱਦਾਂ ਕਿ ਤੁਹਾਨੂੰ ਮੇਰੇ 'ਚ ਸ਼ੋਅ ਵੀ ਕਰ ਦੇਣਾ, ਜਿੱਦਾਂ ਕਿ ਕੈਪੀਟਲ ਲੈਟਰ ਹੋ ਗਿਆ ਅਤੇ ਸਮਾਲ ਲੈਟਰ ਐਂਡ ਨੰਬਰ। ਇੱਦਾਂ ਕਰਕੇ ਇੱਕ ਸਪੈਸ਼ਲ ਕਰੈਕਟਰ ਵੀ ਤੁਸੀਂ ਇੱਕ ਯੂਜ਼ ਕਰੋਗੇ। ਇੱਦਾਂ ਕਰਕੇ ਆਪਾਂ ਇੱਕ ਪਾਸਵਰਡ ਜਨਰੇਟ ਕਰ ਲੈਣਾ ਵਾ। ਸੋ ਉਸ ਤੋਂ ਬਾਅਦ ਆਪਾਂ ਰੀਐਂਟਰ ਕਰਾਂਗੇ ਪਾਸਵਰਡ ਨੂੰ, ਅੰਡਰਟੇਕਿੰਗ 'ਤੇ ਕਲਿੱਕ ਕਰਨਾ ਵਾ ਐਂਡ ਫੋਰਮ ਨੂੰ ਪ੍ਰੀਵਿਊ ਕਰ ਲੈਣਾ ਵਾ। ਅਤੇ ਪ੍ਰੀਵਿਊ ਕਰਨ ਤੋਂ ਬਾਅਦ ਇੱਥੇ ਆਪਣੇ ਕੋਲ ਆ ਜਾਂਦੀ ਹੈ ਸਬਮਿਟ ਦੀ ਆਪਸ਼ਨ। ਜੇ ਤੁਹਾਨੂੰ ਲੱਗਦਾ ਡਾਟਾ ਸਾਰਾ ਕਲੀਅਰ ਓਕੇ ਆ, ਇਹਨੂੰ ਕਰੋਗੇ ਆਪਾਂ ਇੱਥੋਂ ਸਬਮਿਟ। ਜੇ ਤੁਹਾਨੂੰ ਕੋਈ ਲੱਗਦਾ ਕੋਈ ਚੇਂਜ ਕਰਨਾ ਤਾਂ ਚੇਂਜ ਵੀ ਵੈਬ ਜਾ ਕੇ ਕਰ ਸਕਦੇ ਹਾਂ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਨਾ ਵਾ ਸਾਈਨ ਇਨ। ਸੋ ਸਾਈਨ ਇਨ ਕਰਨ ਦੇ ਲਈ ਤੁਸੀਂ ਸਾਰਿਆਂ ਨੂੰ ਪਹਿਲਾਂ ਆਪਣੀ ਇੱਥੇ ਡੇਟ ਆਫ ਬਰਥ ਫਿਲ ਕਰਨੀ ਆ, 10ਵੀਂ ਦਾ ਰੋਲ ਨੰਬਰ ਫਿਲ ਕਰੋਗੇ, ਪਾਸਿੰਗ ਈਅਰ ਤੁਹਾਡਾ ਅਤੇ ਪਾਸਵਰਡ ਜਿਹੜਾ ਆਪਾਂ ਜਨਰੇਟ ਕੀਤਾ ਸੀਗਾ। ਅਤੇ ਉਸ ਤੋਂ ਬਾਅਦ ਆਪਣਾ ਕੈਪਚਾ ਫਿਲ ਕਰਨ ਤੋਂ ਬਾਅਦ ਇਹਨੂੰ ਇੱਥੋਂ ਕਰਾਂਗੇ ਸਾਈਨ ਇਨ। ਅਤੇ ਉਸ ਤੋਂ ਬਾਅਦ ਆਪਣੇ ਕੋਲ ਇੱਥੇ ਆਪਸ਼ਨ ਆ ਜਾਂਦੀ ਆ ਕਰੰਟ ਨੋਟੀਫਿਕੇਸ਼ਨ ਦੀ, ਜਿਹੜੀ ਤੁਸੀਂ ਕਿਹੜੀ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ। ਸੋ ਪੋਸਟਾਂ 'ਚ ਕਾਫੀ ਸਾਰੀਆਂ ਹੈਗੀਆਂ ਵਾ, ਇਹਦੇ 'ਚ ਇੱਕ ਪੋਸਟ ਸਿਲੈਕਟ ਕਰ ਲੈਣੀ, ਤੁਸੀਂ ਕੋਈ ਵੀ ਪੋਸਟ ਸਿਲੈਕਟ ਕਰ ਸਕਦੇ ਹੋ ਆਪਣੀ ਐਲੀਜੀਬਿਲਟੀ ਦੇ ਹਿਸਾਬ ਨਾਲ, ਠੀਕ ਹੈ। ਸੋ ਪੋਸਟ ਸਿਲੈਕਟ ਕਰਨ ਤੋਂ ਬਾਅਦ ਸੋ ਇੱਥੇ ਤੁਸੀਂ ਕਰਨਾ ਵਾ ਅਪਲਾਈ ਲਿੰਕ 'ਤੇ ਕਲਿੱਕ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ। ਸੋ ਜਿਹੜੀ ਤੁਸੀਂ ਪੋਸਟ ਅਪਲਾਈ ਕਰਨੀ ਆ, ਸੋ ਆ ਸਾਈਡ 'ਤੇ ਆਪਣੇ ਕੋਲ ਆਪਸ਼ਨ ਆ ਰਹੀ ਆ ਅਪਲਾਈ ਨਾਓ ਦੀ। ਸੋ ਇੱਥੇ ਆਪਾਂ ਕਰਾਂਗੇ ਅਪਲਾਈ ਨਾਓ 'ਤੇ ਕਲਿੱਕ। ਅਤੇ ਉਸ ਤੋਂ ਬਾਅਦ ਆਪਣੇ ਕੋਲ ਇੱਥੇ ਆਪਸ਼ਨ ਆ ਜਾਂਦੀ ਆ ਪ੍ਰੈਜੈਂਟ ਐਡਰੈਸ ਦੀ। ਸਾਰਿਆਂ ਨੂੰ ਪਹਿਲਾਂ ਤੁਸੀਂ ਇਹਦੇ 'ਚ ਆਪਣਾ ਪ੍ਰੈਜੈਂਟ ਐਡਰੈਸ ਫਿਲ ਕਰਨਾ ਵਾ। ਸੋ ਜਿਹੜਾ ਵੀ ਤੁਹਾਡਾ ਐਡਰੈਸ ਹੈਗਾ, ਫੁੱਲ ਐਡਰੈਸ ਹੈਗਾ ਵਾ, ਆਧਾਰ ਕਾਰਡ 'ਤੇ ਮੈਂਸ਼ਨ ਕੀਤਾ ਹੋਇਆ ਵਾ, ਸੋ ਸੇਮ ਐਡਰੈਸ ਤੁਸੀਂ ਇਹਦੇ 'ਚ ਮੈਂਸ਼ਨ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਣਾ ਇੱਥੇ ਪਿੰਨ ਕੋਡ ਫਿਲ ਕਰਨਾ ਵਾ। ਸੋ ਪਿੰਨ ਕੋਡ ਫਿਲ ਕਰਨ ਤੋਂ ਬਾਅਦ ਵੀ ਜਿਹੜਾ ਵੀ ਤੁਹਾਡਾ ਪਰਮਾਨੈਂਟ ਐਡਰੈਸ ਹੋ ਗਿਆ ਵਾ, ਸੋ ਉਹ ਫਿਲ ਕਰਨਾ ਵਾ। ਜੇ ਤੁਹਾਡਾ ਪਰਮਾਨੈਂਟ ਐਡਰੈਸ ਐਂਡ ਇਹ ਪ੍ਰੈਜੈਂਟ ਐਡਰੈਸ ਸੇਮ ਆ, ਫਿਰ ਤੁਸੀਂ ਇੱਥੇ ਟਿੱਕ ਕਰ ਸਕਦੇ ਹੋ, ਤੁਸੀਂ ਆਟੋਮੈਟਿਕਲੀ ਫਿਲ ਹੋਜੂਗਾ। ਜੇ ਤੁਹਾਡਾ ਅਲੱਗ ਅਲੱਗ ਹੈਗਾ ਵਾ, ਫਿਰ ਤੁਸੀਂ ਅਲੱਗ ਅਲੱਗ ਫਿਲ ਕਰੋਗੇ। ਉਸ ਤੋਂ ਬਾਅਦ ਆਪਣੀ ਕੈਟਾਗਰੀ ਸਿਲੈਕਟ ਕਰਨੀ ਆ, ਅਤੇ ਜੇ ਤੁਸੀਂ ਓ ਬੀ ਸੀ ਕੈਟਾਗਰੀ ਦੇ ਨਾਲ ਬਿਲੋਂਗ ਕਰਦੇ ਹੋ, ਅਤੇ ਫਿਰ ਤੁਹਾਨੂੰ ਇਹਦੇ 'ਚ ਦੋ ਆਪਸ਼ਨਾਂ ਮਿਲਦੀਆਂ ਵਾ। ਇੱਕ ਹੈਗੀ ਓ ਬੀ ਸੀ ਡੈਲੀ ਐਂਡ ਓ ਬੀ ਸੀ ਆਊਟਸਾਈਡ ਡੈਲੀ। ਜੇ ਤੁਸੀਂ ਓ ਬੀ ਸੀ ਡੈਲੀ ਤੋਂ ਬਿਲੋਂਗ ਕਰਦੇ ਹੋ, ਫਿਰ ਤੁਹਾਨੂੰ ਹੈਗੀ ਆ ਰਿਲੈਕਸੇਸ਼ਨ ਮਿਲਦੀ ਜਾਂਦੀ ਆ, ਨਹੀਂ ਤੁਹਾਨੂੰ ਕੋਈ ਵੀ ਰਿਲੈਕਸੇਸ਼ਨ ਨਹੀਂ ਮਿਲਦੀ ਹੈਗੀ, ਫਿਰ ਤੁਹਾਨੂੰ ਜਨਰਲ ਕੈਟੇਗਰੀ ਦੇ ਨਾਲ ਹੀ ਅਪਲਾਈ ਕਰਨਾ ਪਊਗਾ। ਇਹ ਚੀਜ਼ ਦਾ ਧਿਆਨ ਰੱਖ ਲਿਓ। ਉਸ ਤੋਂ ਬਾਅਦ ਆਪਣੇ ਇੱਥੇ ਸਰਟੀਫਿਕੇਟ ਨੰਬਰ ਹੋ ਗਿਆ, ਇਸ਼ੂ ਡੇਟ ਹੋ ਗਈ ਆ, ਅਤੇ ਸਰਟੀਫਿਕੇਟ ਇਸ਼ੂ ਸਟੇਟ ਹੋ ਗਿਆ ਤੁਹਾਡਾ, ਠੀਕ ਹੈ, ਕਿੱਥੋਂ ਇਸ਼ੂ ਹੋਇਆ ਵਾ ਤੁਹਾਡਾ ਸਰਟੀਫਿਕੇਟ, ਅਤੇ ਕਿਸ ਅਥੋਰਟੀ ਨੇ ਇਹ ਸਰਟੀਫਿਕੇਟ ਇਸ਼ੂ ਕੀਤਾ ਵਾ। ਇਹ ਸਾਰੀ ਇਨਫੋਰਮੇਸ਼ਨ ਤੁਹਾਡੀ ਸਰਟੀਫਿਕੇਟ 'ਤੇ ਮੈਂਸ਼ਨ ਕੀਤੀ ਹੁੰਦੀ ਆ, ਸੋ ਤੁਸੀਂ ਉੱਥੋਂ ਦੇਖ ਕੇ ਚੈੱਕਆਊਟ ਕਰ ਸਕਦੇ ਹੋ। ਅਤੇ ਜੇ ਤੁਹਾਡੀ ਕੈਟਾਗਰੀ ਐਸ ਸੀ ਆ, ਫਿਰ ਤੁਹਾਨੂੰ ਸੇਮ ਉਹੀ ਸਰਟੀਫਿਕੇਟ ਨੰਬਰ ਹੋ ਗਿਆ, ਤੁਹਾਡਾ ਇਸ਼ੂ ਡੇਟ ਹੋ ਗਈ ਆ, ਸਾਰੀ ਬੇਸਿਕ ਇਨਫੋਰਮੇਸ਼ਨ ਤੁਸੀਂ ਇਹਦੇ 'ਚ ਫਿਲ ਕਰ ਦੇਣੀ ਆ। ਜੇ ਤੁਹਾਡੇ ਉਸ ਤੋਂ ਬਾਅਦ ਸਬ ਕੈਟਾਗਰੀ ਜੇ ਤੂੰ ਹੈ ਇਹ 'ਚ ਸਿਲੈਕਟ ਕਰ ਸਕਦੇ ਹੋ, ਜਿੱਦਾਂ ਕਿ ਡਿਪਾਰਟਮੈਂਟਲ ਕੈਂਡੀਡੇਟ ਹੋ ਗਿਆ, ਐਕਸ ਸਰਵਿਸਮੈਨ ਹੋ ਗਿਆ, ਇਹਦੇ 'ਚ ਸਿਲੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਆਪਣੀ ਹੋ ਗਈ ਹੈ ਫਿਜੀਕਲ ਸਟੈਂਡਰਡ ਰਿਕੁਆਇਰਡ ਫੋਰ ਦੀ ਪੋਸਟ, ਇਹਦੇ 'ਚ ਮੈਂਸ਼ਨ ਉੱਪਰ ਕੀਤੀ ਹੋਈ ਹੈ, ਠੀਕ ਹੈ, ਚੈੱਕਆਊਟ ਕਰ ਲਿਓ। ਅਤੇ ਆਈ ਐਮ ਐਲੀਜੀਬਲ ਫੋਰ ਰਿਲੈਕਸੇਸ਼ਨ ਇਨ ਦੀ ਫਿਜੀਕਲੀ ਸਟੈਂਡਰਡ, ਜੇ ਤੁਸੀਂ ਫਿਜੀਕਲੀ ਹਿਲ ਏਰੀਆ ਤੋਂ ਬਿਲੋਂਗ ਕਰਦੇ ਤੁਸੀਂ ਇਹਨੂੰ ਯੈਸ ਕਰਨਾ ਵਾ, ਨਹੀਂ ਤੁਸੀਂ ਇਹਨੂੰ ਨੋ ਕਰ ਦੇਣਾ ਵਾ। ਅਤੇ ਉਸ ਤੋਂ ਬਾਅਦ ਜਿਹੜੇ ਨੀਚੇ ਆਪਸ਼ਨ ਆਪਣੇ ਕੋਲ ਆ ਰਹੀ ਹੈ, ਇੱਥੇ ਤੁਸੀਂ ਯੈਸ ਕਰਨਾ ਇਹਨੂੰ ਫਿਜੀਕਲੀ ਸਟੈਂਡਰਡ ਅਸੈਪਟੇਸ਼ਨ ਵਾਲੀ, ਇਹਨੂੰ ਤੁਸੀਂ ਯੈਸ ਕਰ ਦੇਣਾ ਵਾ। ਅਤੇ ਉਸ ਤੋਂ ਬਾਅਦ ਜੇ ਤੁਹਾਨੂੰ ਕਿਸੇ ਏਜੰਸੀ ਨੇ ਐਗਜ਼ਾਮ ਦੇਣ ਤੋਂ ਮਨਾ ਕੀਤਾ ਯੈਸ ਕਰਨਾ, ਅਤੇ ਨਹੀਂ ਤੁਸੀਂ ਇਹਨੂੰ ਨੋ ਕਰ ਦੇਣਾ। ਉਸ ਤੋਂ ਬਾਅਦ ਆਪਾਂ ਨੂੰ ਸੇਵ ਕਰਾਂਗੇ। ਸੋ ਸੇਵ ਕਰਨ ਤੋਂ ਬਾਅਦ ਆਪਣੇ ਕੋਲ ਇੱਥੇ ਆਪਸ਼ਨ ਆਉਂਦੀ ਆ ਪੋਸਟ ਕਾਰਡ ਫੋਟੋਗ੍ਰਾਫ ਦੀ, ਨਾ ਕਿ ਇਹ ਤੁਸੀਂ ਪਾਸਪੋਰਟ ਸਾਈਜ਼ ਫੋਟੋਗ੍ਰਾਫ ਅਪਲੋਡ ਨਹੀਂ ਕਰਨੀ ਹੈਗੀ। ਇੱਥੇ ਪੋਸਟ ਕਾਰਡ ਸਾਈਜ਼ ਮੈਂਸ਼ਨ ਕੀਤਾ ਹੋਇਆ ਵਾ, 5-7 ਇੰਚ ਦੀ ਤੁਹਾਡੀ ਇਹ ਫੋਟੋ ਹੋਣੀ ਚਾਹੀਦੀ ਆ, ਤੁਸੀਂ ਇੱਥੇ ਚੈੱਕਆਊਟ ਕਰ ਸਕਦੇ ਹੋ। ਸੋ ਫੋਟੋ ਕਿੱਦਾਂ ਬਣਾਉਣੀ ਆ, 5-7 ਦੀ ਵੀਡੀਓ ਕ੍ਰੀਏਟ ਪਹਿਲਾਂ ਕੀਤੀ ਹੋਈ ਹੈ, ਠੀਕ ਹੈ, ਤੁਸੀਂ ਉਹ ਦੇਖ ਸਕਦੇ ਹੋ, ਲਿੰਕ ਤੁਹਾਨੂੰ ਵੀਡੀਓ ਦਾ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਅਤੇ ਇੱਥੇ ਤੁਸੀਂ ਬਰਾਊਜ਼ ਕਰਕੇ ਅਤੇ ਫੋਟੋ ਇਹ ਅਪਲੋਡ ਕਰ ਦੇਣੀ ਆ। ਅਤੇ ਇੱਥੇ ਵੈਸੇ ਕਰੋਪ ਫੋਟੋ ਆਨਲਾਈਨ ਵੀ ਤੁਸੀਂ ਇਹਦੇ 'ਚ ਕਰ ਸਕਦੇ ਹੋ, ਸਾਈਜ਼ ਮੈਂਸ਼ਨ ਕੀਤਾ ਹੋਇਆ ਵਾ 50 KB ਤੋਂ ਲੈ ਕੇ 300 KB ਦੇ ਵਿੱਚ ਸਾਈਜ਼ ਹੋਣਾ ਚਾਹੀਦਾ ਵਾ, ਅਤੇ ਫਾਰਮੇਟ ਉਹਦਾ ਹੋਣਾ ਚਾਹੀਦਾ ਵਾ JPG। ਸੋ ਸਾਈਜ਼ ਕ੍ਰੀਏਟ ਕਰਨ ਤੋਂ ਬਾਅਦ ਇੱਥੇ ਤੁਸੀਂ ਵੇਡਥ ਐਂਡ ਹਾਈਟ ਵੀ ਮੈਂਸ਼ਨ ਕੀਤੀ ਹੋਈ ਆ, ਸੋ ਇਹ ਵੀ ਤੁਸੀਂ ਨਾਲ ਹੀ ਕ੍ਰੀਏਟ ਕਰਨੀ ਆ। ਸੋ ਇੱਕ ਵਾਰੀ ਮੈਂ ਤੁਹਾਨੂੰ ਦੱਸ ਹੀ ਦੇਣਾ, ਠੀਕ ਹੈ, ਤੁਸੀਂ ਇਹ ਕਿਵੇਂ ਕ੍ਰੀਏਟ ਕਰ ਸਕਦੇ ਹੋ। MS Paint ਦੇ ਵਿੱਚ ਤੁਸੀਂ ਆ ਜਾਣਾ ਵਾ, ਠੀਕ ਹੈ, ਤੁਸੀਂ ਉਹ ਵੇਲੇ ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ। ਜਿਹੜੇ ਸਿਗਨੇਚਰ ਆ, ਸਿਗਨੇਚਰ ਵਾਸਤੇ ਵੀ ਸੇਮ ਹੀ ਆ, ਠੀਕ ਹੈ, ਵੇਡਥ ਐਂਡ ਹਾਈਟ ਦਿੱਤੀ ਹੋਈ ਆ, ਇਹ ਵੀ ਸੇਮ ਹੀ ਆ, ਠੀਕ ਹੈ। ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿੱਦਾਂ ਕਿੱਦਾਂ ਤੁਹਾਡੇ ਇਹ ਅਪਲੋਡ ਹੋਣਗੇ, ਰਾਈਟ ਥੰਮ ਐਂਡ ਲੈਫਟ ਥੰਮ ਵੀ ਤੁਹਾਡਾ ਇਹਦੇ 'ਚ ਅਪਲੋਡ ਹੋਣਾ ਵਾ। ਅਤੇ ਚਲੋ ਆਪਾਂ ਚੱਲਦੇ ਹਾਂ ਹੁਣ MS Paint ਦੇ ਵਿੱਚ। ਸੋ MS Paint ਦੇ ਵਿੱਚ ਤੁਸੀਂ ਆ ਜਾਣਾ ਵਾ। ਉਸ ਤੋਂ ਬਾਅਦ ਜਿਹੜੀ ਵੀ ਤੁਸੀਂ ਫਾਈਲ ਦਾ ਸਾਈਜ਼ ਕ੍ਰੀਏਟ ਕਰਨਾ, ਉਹਨੂੰ ਓਪਨ ਕਰ ਲੈਣਾ ਵਾ। ਸੋ ਓਪਨ ਕਰਨ ਤੋਂ ਬਾਅਦ Ctrl+W ਕਲਿੱਕ ਕਰਨਾ ਵਾ, ਅਤੇ ਆਪਣੇ ਕੋਲ ਇਸ ਤਰ੍ਹਾਂ ਦਾ ਇੱਕ ਪੋਪਅਪ ਆ ਜੂਗਾ, ਠੀਕ ਹੈ। ਸੋ ਇੱਥੇ ਤੁਸੀਂ ਸਾਰਿਆਂ ਨੂੰ ਪਹਿਲਾਂ ਤਾਂ ਪਿਕਸਲ 'ਤੇ ਕਲਿੱਕ ਕਰਨਾ ਵਾ, ਅਤੇ ਨੀਚੇ ਜਿਹੜੀ ਆਪਣੇ ਕੋਲ ਰੇਸ਼ੋ ਦੀ ਆਪਸ਼ਨ ਆ ਰਹੀ, ਤੁਸੀਂ ਇਹਨੂੰ ਟਿੱਕ ਜਾਂ
ਅਤੇ ਜਿਹੜੀ ਸਿਗਨੇਚਰ ਦੀ ਵਿਥ ਹੈਗੀ ਹੈ ਅਤੇ ਜਿਹੜੀ ਹਾਈਟ ਹੈਗੀ ਹੈ ਇੱਥੇ, ਅਤੇ ਪੋਸਟ ਕਾਰਡ ਫੋਟੋ ਦੀ ਅਲੱਗ ਹੈਗੀ ਹੈ ਅਤੇ ਸਿਗਨੇਚਰ ਦੀ ਅਲੱਗ, ਠੀਕ ਹੈ, ਆਪਣੀ ਅਕੋਰਡਿੰਗ ਤੁਸੀਂ ਚੈੱਕਆਊਟ ਕਰ ਲਿਓ। ਸੋ ਇੱਥੇ ਆਪਾਂ ਵਿਥ ਪਾਵਾਂਗੇ ਅਤੇ ਇੱਥੇ ਨੀਚੇ ਆਪਣੀ ਹਾਈਟ ਪਾ ਦਾਂਗੇ, ਠੀਕ ਹੈ। ਸੋ ਹਾਈਟ ਤੁਸੀਂ ਇਹਦੇ 'ਚ ਦੇਖ ਸਕਦੇ ਹੋ 110 ਪਿਕਸਲ ਹੈਗੀ ਹੈ, ਠੀਕ ਹੈ, ਇਹਦੇ 'ਚ ਆਪਾਂ ਮੈਨਸ਼ਨ ਕਰਾਂਗੇ। ਜਦੋਂ ਤੁਸੀਂ ਇਹਦੇ 'ਚ ਵੈਡਥ ਐਂਡ ਹਾਈਟ ਦੇਖੋ, ਆਟੋਮੈਟਿਕਲੀ ਚੇਂਜ ਹੋ ਰਹੀ ਹੈ, ਫਿਰ ਇਹਨੂੰ ਆਪਾਂ ਰੇਸ਼ੋ ਨੂੰ ਇਹਨੂੰ ਆਪਾਂ ਅਨਟਿਕ ਕਰ ਦਾਂਗੇ। ਇੱਥੋਂ ਨੂੰ ਤੁਸੀਂ ਕੈਂਸਲ ਕਰ ਦੇਣਾ ਵਾ ਅਤੇ ਇਹਨੂੰ ਤੁਸੀਂ ਮੈਨੂਅਲੀ ਫਿਲ ਕਰ ਲੈਣਾ ਵਾ। ਸੋ ਫਿਲ ਕਰਨ ਤੋਂ ਬਾਅਦ ਤੁਸੀਂ ਇਹਨੂੰ ਓਕੇ ਕਰ ਦੇਣਾ ਵਾ ਅਤੇ ਜਿਹੜਾ ਕਿ ਸਾਈਜ਼ ਹੈਗਾ ਵਾ ਇਹ ਕ੍ਰੀਏਟ ਹੋ ਜਾਂਦਾ ਤੁਹਾਡੇ ਸਿਗਨੇਚਰ ਦਾ, ਅਤੇ ਸੇਮ ਸਾਈਜ਼ ਤੁਸੀਂ ਇੱਥੋਂ ਨੂੰ ਸੇਵ ਐਸ 'ਤੇ ਕਲਿੱਕ ਕਰਕੇ ਇਹਨੂੰ ਸੇਵ JPG ਕਰ ਲੈਣਾ ਵਾ, ਅਤੇ ਸੇਮ ਸਾਈਜ਼ ਤੁਸੀਂ ਇੱਦਾਂ ਹੀ ਕ੍ਰੀਏਟ ਕਰਨਾ ਵਾ। ਲੈਫਟ ਥੰਮ ਰਾਈਟ ਥੰਮ ਹੋ ਗਿਆ, ਅਤੇ ਤੁਹਾਡਾ ਇਹ ਪੋਸਟ ਕਾਰਡ ਜਿਹੜੀ ਫੋਟੋ ਹੈਗੀ ਆ ਉਹਦਾ ਵੀ ਜਿਹੜਾ ਕਿ ਸਾਈਜ਼ ਤੁਸੀਂ ਇੱਦਾਂ ਹੀ ਕ੍ਰੀਏਟ ਕਰ ਲੈਣਾ ਵਾ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਬਰਾਊਜ਼ 'ਤੇ ਕਲਿੱਕ ਕਰਕੇ ਇਹ ਅਪਲੋਡ ਕਰ ਦੇਣੀ ਆ। ਅਪਲੋਡ ਕਰਨ ਤੋਂ ਬਾਅਦ ਆਪਣੇ ਕੋਲ ਸਾਈਡ 'ਤੇ ਦੇਖੋ ਇੱਥੇ ਪ੍ਰੀਵਿਊ ਦਾ ਆਪਸ਼ਨ ਆ ਜਾਂਦਾ ਵਾ, ਤੁਸੀਂ ਇੱਥੇ ਪ੍ਰੀਵਿਊ ਕਰਕੇ ਵੀ ਦੇਖ ਸਕਦੇ ਹੋ ਜੇ ਤੁਹਾਨੂੰ ਲੱਗਦਾ ਵੀ ਠੀਕ ਹੋ ਗਈ ਅਪਲੋਡ ਇਹ। ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਨੈਕਸਟ। ਸੋ ਨੈਕਸਟ 'ਤੇ ਕਲਿੱਕ ਕਰਨ ਤੋਂ ਬਾਅਦ ਜਿਹੜੀ ਵੀ ਤੁਸੀਂ ਪੋਸਟ ਦੇ ਲਈ ਅਪਲਾਈ ਕਰਨਾ ਵਾ, ਸੋ ਉਸ ਪੋਸਟ ਦੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਆ ਜਾਂਦੀ ਹੈ, ਤੁਸੀਂ ਇੱਥੇ ਟਿੱਕ ਕਰ ਦੇਣਾ ਵਾ। ਅਤੇ ਟਿੱਕ ਕਰਨ ਤੋਂ ਬਾਅਦ ਆਪਣੇ ਕੋਲ ਇੱਥੇ ਆਪਸ਼ਨ ਆ ਜਾਂਦੀ ਹੈ ਕੁਆਲੀਫਿਕੇਸ਼ਨ ਦੀ। ਸੋ ਇੱਥੇ ਤੁਸੀਂ ਆਪਣੀ ਕੁਆਲੀਫਿਕੇਸ਼ਨ ਸਿਲੈਕਟ ਕਰ ਲੈਣੀ ਆ, ਡਿਸਪਲਿਨ ਦੇ ਵਿੱਚ ਆਪਣਾ ਡਿਸਪਲਿਨ ਸਿਲੈਕਟ ਕਰ ਲੈਣਾ ਵਾ, ਪਰਸੈਂਟੇਜ ਤੁਹਾਡੀ, ਇੱਥੇ ਤੁਸੀਂ ਆਪਣੀ ਪਰਸੈਂਟੇਜ ਫਿਲ ਕਰੋਗੇ। ਉਸ ਤੋਂ ਬਾਅਦ ਆਪਣਾ ਸਟੇਟ ਫਿਲ ਕਰਨਾ ਵਾ ਅਤੇ ਬੋਰਡ ਐਂਡ ਯੂਨੀਵਰਸਿਟੀ। ਸੋ ਇੱਥੇ ਤੁਸੀਂ ਆਪਣਾ ਬੋਰਡ ਐਂਡ ਯੂਨੀਵਰਸਿਟੀ ਫਿਲ ਕਰਨਾ ਵਾ, ਜੇ ਤੁਹਾਡਾ ਬੋਰਡ ਐਂਡ ਯੂਨੀਵਰਸਿਟੀ ਵਿੱਚ ਨਹੀਂ ਆ ਰਿਹਾ ਫਿਰ ਤੁਸੀਂ ਨੀਚੇ ਆਪਣੇ ਕੋਲ ਬਿਲਕੁਲ ਇੱਥੇ ਅਦਰ ਦੀ ਆਪਸ਼ਨ ਆ ਰਹੀ ਹੈ, ਠੀਕ ਹੈ, ਅਦਰ ਦੀ ਆਪਸ਼ਨ 'ਤੇ ਕਲਿੱਕ ਕਰ ਲੈਣਾ ਵਾ ਅਤੇ ਆਪਣਾ ਇੱਥੇ ਜਿਹੜਾ ਵੀ ਤੁਹਾਡਾ ਬੋਰਡ ਹੈਗਾ ਵਾ, ਸੋ ਇੱਥੇ ਆਪਣਾ ਬੋਰਡ ਫਿਲ ਕਰੋਗੇ। ਸੋ ਫਿਲ ਕਰਨ ਤੋਂ ਬਾਅਦ ਪਾਸਿੰਗ ਈਅਰ ਐਂਡ ਮੰਥ ਤੁਸੀਂ ਇਹਦੇ 'ਚ ਸਿਲੈਕਟ ਕਰਨਾ ਵਾ, ਅਤੇ ਉਸ ਤੋਂ ਬਾਅਦ ਆਪਣੇ ਕੋਲ ਇੱਥੇ ਆਪਸ਼ਨ ਆ ਜਾਂਦੀ ਆ ਇਨਸਰਟ ਦੀ, ਠੀਕ ਹੈ, ਇਹਨੂੰ ਇਨਸਰਟ ਕਰ ਲੈਣਾ ਵਾ। ਸੋ ਉਸ ਤੋਂ ਬਾਅਦ ਡੂ ਯੂ ਵਾਂਟ ਟੂ ਫਾਈਨਲੀ, ਅਤੇ ਉਸ ਤੋਂ ਬਾਅਦ ਆਪਣੇ ਡਾਟੇ ਨੂੰ ਆਪਾਂ ਇੱਥੋਂ ਸੇਵ ਕਰ ਦੇਣਾ ਵਾ, ਓਕੇ ਕਰਾਂਗੇ। ਸੋ ਓਕੇ ਕਰਨ ਤੋਂ ਬਾਅਦ ਦੁਬਾਰਾ ਫਿਰ ਓਕੇ ਕਰਨਾ ਵਾ। ਸੋ ਉਸ ਤੋਂ ਬਾਅਦ ਆਪਾਂ ਇਹਨੂੰ ਇੱਥੋਂ ਨੈਕਸਟ ਕਰਨਾ ਵਾ। ਸੋ ਨੈਕਸਟ ਕਰਨ ਤੋਂ ਬਾਅਦ ਆਪਣੇ ਕੋਲ ਇੱਥੇ ਆਪਸ਼ਨ ਆ ਜਾਂਦੀ ਹੈ ਐਡਿਟ ਪਰਸਨਲ ਡਿਟੇਲਸ, ਐਡਿਟ ਫੋਟੋ ਸਿਗਨੇਚਰ, ਅਤੇ ਜਾਂ ਤੁਸੀਂ ਐਡਿਟ ਕੁਆਲੀਫਿਕੇਸ਼ਨ। ਜੇ ਤੁਸੀਂ ਕੁਛ ਵੀ ਐਡਿਟ ਕਰਨਾ ਤਾਂ ਤੁਸੀਂ ਇੱਥੋਂ ਬੈਕ ਜਾ ਕੇ ਕਰ ਸਕਦੇ ਹੋ, ਅਤੇ ਜੇ ਤੁਹਾਨੂੰ ਕੋਈ ਲੱਗਦਾ ਸਾਰਾ ਕੁਝ ਸਹੀ ਆ ਤਾਂ ਇੱਥੋਂ ਡੈਕਲੇਰੇਸ਼ਨ ਦੋ ਵਾਰੀ ਕਰਾਂਗੇ, ਅਤੇ ਉਸ ਤੋਂ ਬਾਅਦ ਇਹਨੂੰ ਸਬਮਿਟ ਫਾਈਨਲ ਐਪਲੀਕੇਸ਼ਨ 'ਤੇ ਕਲਿੱਕ ਕਰਾਂਗੇ। ਸੋ ਹੁਣ ਤੁਹਾਡਾ ਇਹ ਫਾਈਨਲ ਸਬਮਿਟ ਹੋ ਗਿਆ ਵਾ। ਉਸ ਤੋਂ ਬਾਅਦ ਆਪਾਂ ਇੱਥੇ ਪ੍ਰਿੰਟ ਐਪਲੀਕੇਸ਼ਨ 'ਤੇ ਕਲਿੱਕ ਕਰਨਾ ਵਾ, ਅਤੇ ਜਿਹੜੀ ਤੁਸੀਂ ਪੋਸਟ ਅਪਲਾਈ ਕੀਤੀ ਸੀਗੀ ਪੋਸਟ ਸਿਲੈਕਟ ਕਰਨਾ ਵਾ, ਇੱਥੋਂ ਆਪਣੇ ਜਿਹੜਾ ਕਿ ਫੋਰਮ ਦਾ ਪ੍ਰਿੰਟ ਕਰ ਲੈਣਾ ਵਾ। ਅਤੇ ਜੇ ਤੁਹਾਨੂੰ ਫੀਸ ਲੱਗਦੀ ਹੈ, ਠੀਕ ਹੈ, ਫੀਸ ਤੁਸੀਂ ਫੀਸ ਵੀ ਇਹਦੇ 'ਚ ਪੇ ਕਰਨੀ ਪੈਣੀ, ਠੀਕ ਹੈ, ਅੱਗੇ ਤੁਹਾਨੂੰ ਫੀਸ ਦੀ ਆਪਸ਼ਨ ਆ ਜਾਊਗੀ, ਅਤੇ ਫੀਸ ਪੇ ਕਰਨ ਤੋਂ ਬਾਅਦ ਆਪਣਾ ਫਾਈਨਲ ਪ੍ਰਿੰਟ ਆਊਟ ਲੈ ਲੈਣਾ ਵਾ। ਅਤੇ ਜੇ ਤੁਹਾਨੂੰ ਕਿ ਫੀਸ ਪੇ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਕਮੈਂਟ ਕਰਕੇ ਪੁੱਛ ਸਕਦੇ ਹੋ, ਅਤੇ ਜਾਂ ਮੈਨੂੰ ਵਟਸਐਪ 'ਤੇ ਡਾਇਰੈਕਟ ਮੈਸੇਜ ਵੀ ਕਰ ਸਕਦੇ ਹੋ, ਤੁਹਾਡੀ ਕੋਈ ਵੀ ਪ੍ਰੋਬਲਮ ਹੋਗੀ ਤਾਂ ਆਪਾਂ ਜ਼ਰੂਰ ਸੋਲਵ ਕਰਾਂਗੇ। ਅਤੇ ਜੇ ਤੁਹਾਨੂੰ ਇਹ ਆਪਣੀ ਅਪਡੇਟ ਵਧੀਆ ਲੱਗੀ ਆ, ਅਤੇ ਜੇ ਤੁਸੀਂ ਚਾਹੁੰਦੇ ਹੋ ਇੱਦਾਂ ਦੀ ਵੀਡੀਓ ਤੁਹਾਡੇ ਕੋਲ ਆਉਂਦੀਆਂ ਰਹਿਣ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਐਂਡ ਜਿਹੜਾ ਨਾਲ ਬੈਲ ਆਈਕੋਨ ਆ ਰਿਹਾ ਵਾ ਸੋ ਉਹਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਅੱਗੇ ਆਪਾਂ ਜਿਹੜੀ ਵੀ ਨਵੀਂ ਅਪਡੇਟ ਲੈ ਕੇ ਆਈਏ ਉਹਦਾ ਜਿਹੜਾ ਨੋਟੀਫਿਕੇਸ਼ਨ ਆ ਸੋ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲ ਆ ਸਕੇ। ਓਕੇ, ਥੈਂਕ ਯੂ ਗਾਈਜ਼।